ਸਾਡੇ ਪੰਜਾਬ ਦੇ ਵਿੱਚ 2 ਸਾਲ ਹੋ ਗਏ ਨੇ ਜਦ ਤੋਂ ਅਸੀਂ ਇਹ ਨਸ਼ਿਆਂ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਅੱਜ 30,000 ਦੇ ਕਰੀਬ ਜਿਹੜੇ ਇਹਦੇ ਵਿੱਚ ਆਪਣਾ ਨਸ਼ੇ ਵੇਚਦੇ ਸੀ ਉਹ ਅੱਜ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਕੋਸ਼ਿਸ਼ ਬੜੀ ਕੀਤੀ ਹੈ ਇਸ ਚੀਜ਼ ਨੂੰ ਹੋਰ ਕਾਬੂ ਕਰਨ ਦੀ ਔਰ ਤੁਹਾਡੀ ਲੋੜ ਪਏਗੀ ਸਾਰਿਆਂ ਦੀ ਲੋੜ ਪਊਗੀ ਪੰਜਾਬੀਆਂ ਦੀ ਕਿ ਇਸ ਨੂੰ ਅੱਗੇ ਵਧਾਉਣ ਵਾਸਤੇ ਆਪਾਂ ਨੂੰ ਹੋਰ ਕਦਮ ਚੱਕਣੇ ਪੈਣਗੇ ਕਈ ਪਿੰਡ ਨੇ ਜਿੱਥੇ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਲੋਕਾਂ ਨੂੰ ਬਾਹਰ ਕੱਢ ਰਹੇ ਨੇ ਜਿਹੜੇ ਇੱਥੇ ਨਸ਼ੇ ਵਾਲੇ ਵੜਦੇ ਨੇ ਅਗਰ ਅਸੀਂ ਇਸ ਗੱਲ ਨੂੰ ਬਿਲਕੁਲ ਹੀ ਖਤਮ ਕਰਨਾ ਹੈ ਸਾਡੇ ਜਿਹੜੇ ਮੁਹਿੰਮ ਚਲਾਈ ਹੈ ਉਹਦੇ ਵਿੱਚ 60,000 ਤਾਂ ਸਾਡੇ ਓਟਸ ਕਲੀਨਿਕਸ ਦੇ ਵਿੱਚ ਸਾਡੇ ਬੱਚੇ ਜਿਹੜੇ ਇਹਦੇ ਵਿੱਚ ਫਸੇ ਹੋਏ ਨੇ ਇਹ ਨਸ਼ਿਆਂ ਵਿੱਚ ਉਹ ਆਏ ਨੇ ਹੋਰ ਚੀਜ਼ਾਂ ਨੇ ਜਿਹੜੀਆਂ ਅਡਿਕਸ਼ਨ ਡੀ ਅਡਿਕਸ਼ਨ ਸੈਂਟਰਸ ਦੇ ਵਿੱਚ ਵੀ ਸਾਡੇ ਲੋਕ ਆਉਂਦੇ ਰਹੇ ਨੇ ਇਹ ਜਿਹੜਾ ਬਾਡੀ ਪ੍ਰੋਗਰਾਮ ਚਲਾਇਆ ਸੀ ਉਹ ਵੀ ਅੱਛੀ ਤਰ੍ਹਾਂ ਚੱਲ ਰਿਹਾ ਲੇਕਿਨ ਇਹਦੇ ਬਾਵਜੂਦ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਹੁਣ ਇਹ ਮੌਕਾ ਮਿਲਿਆ ਆਪਾਂ ਨੂੰ ਕਿ ਆਪਾਂ ਸਾਰੇ ਰਲ ਕੇ ਇੱਕ ਹਮਲਾ ਮਾਰੀਏ ਔਰ ਇਹ ਨਸ਼ਿਆਂ ਨੂੰ ਇੱਕ ਵਾਰ ਪੰਜਾਬ ਤੋਂ ਆਪਾਂ ਚੰਗੀ ਤਰ੍ਹਾਂ ਕੱਢ ਕੇ ਬਾਹਰ ਸਿੱਟੀਏ।